हाँ जी मियाँ जी, क्या हाल है? मियाँ आज तो बड़ा यार बोदा शोदा तो बड़ी गल बात है पूरी आज तो पूरा मियाँ आज तो फबिया पिया जस्ट वन लाया जिदन का इंटरनेट बंद होया तो जो का खान साहब पखड़ीजे है अच्छा। मुल्की हालात खराब हुए हैं तेरे हालात चोरी मजीद बेहतर हो गए अच्छा घर रहे हैं ऐसे भी घर रहे हैं दो तीन छुट्टियाँ हो गई बच्चों दी छुट्टियाँ साढ़िया छुट्टियाँ इंटरनेट बंद रहा बंद सिर ते बांह हो गई तबाह बर्बाद हो गई वाम इंटरनेट शाह बगैर फिर मजा नहीं आता फिर कल इस तरह फिर मैं जाना ही नहीं गा मेहरबानी धुप बड़ी सख्त हो गई है यार बड़ी गर्मी यार शाह इतने कल हालात खराब है यार मैं तो टाइम टाइम चुप्पी जी ला के ना तो वो वड़ जाना ना एसी वाली साइड नु कोई ठंडी हवा भोरा के सिटे ना तो सुकून जहा आ झट दी झट उन्नी देर कोई ना कोई फोन आ जाता भी आह काम कर लियो तो ऐ कर लियो तो ऐ कर लियो मैं वो पट के उ ला लिया ना चला गया खान इमरान खान हेलो खान साहब पाइया दूध ले ला ते विच पाइया सेविया पाला अच्छा ते घट मीठा रख के ते वाला दवाला ठीक हो गया असि असि जुमा भी तेरी तेरी कलोनी च पढ़ना है ते सेविया भी खानिया मेरे खान साहब अपनी हैगी शुगर तो जरा परहेज जाई ते अपने वास्ते 30 रुपए दी दाल माश ते दो तंदूरी रोटियां लवा लई ठीक हो गया हेलो हेलो हाँ तेरे बाहर खड़े हैं घर दे पोचे खड़े हैं कलोनी दे तुहाडे घर दे साईं बाहर खड़े हैं वाह खान साहब वाह खान वाह रेंज रखे दो तेनू पता है नक्शा निगार है खान पूरा चलो जी टोरो टोरो कंधे नाल ला दो छावे जे लो जी खान साहब दी ग्रेट दी हाउस पहुंच गए हैं जनाब दी ग्रेट खान खान हाउस ओए चिमनी और नाल गुंडा भी फिरदा है नाल एक चिमनी फिरदी नाल एक गुंडा फिरदा है बेटा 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 चप्पल है नहीं चप्पल है नहीं शामिल हो जा दस दे कि प्रोग्राम खाने बन हां जी क्या हाल है जी क्या हाल है कैसी हो कभी जी कभी मैं ए मोती मोती इधर है मोती छूत बता दियो हाँ 25% ते कर दो आंदे भी अगे भैन तो सारी शर्तां मन्नी जे 25 कर दे फिर ना देण ओ 3.7 अरब उन्होंने देना वा मई ते जून दा जेड़ा पत्ता पिछो देना ओ भज्जा भज्जा मॉल भी खलो रिया ओ देख ला सुनता शुरू हो गई है तो आप हाल इतने बैठे हैं माहौल भी बड़ा सख्त है भज्जा हाँ जी मैं फिर तो हूँ निकलदा यार मेरा मिल लगता बाहरों बाहर ही पर तितर बितर हो गए नमाज फड़ के शॉर्टकट मार गया लगता हाँ हाँ तेरा मैं खा लेना पता है तो डर ओ कि मैं शॉर्टकट मार रहा है तू सारी दुनिया शॉर्टकट चाहिए यार दस हैं खान साहब को पूछ ला मौलवी आप आखे है क्या क्या मौलवी हो सके दो फर्क पॉइंट दबा के ना तुसा करा
ਸਹੀ ਦੱਸ ਯਾਰ ਖਾਨ ਸਾਹਿਬ ਮੌਲਵੀ ਆਪ ਸਾਰੀ ਪੜਨ ਦਿਆ ਹੈ ਹੈ ਪਤਾ ਮੋੜ ਇਲਾਕੇ ਦੀ ਰੂਟੀਨ ਬਣਾਈ ਖੜਾ ਹੈ ਮੌਲਵੀ ਮੌਲਵੀ ਐਵੇਂ ਤਾਂ ਖੜਾ ਸੀ ਮਸਜਿਦ ਦੱਸ ਰਿਹਾ ਨਹੀਂ ਯਾਰ ਪੁੱਛਾ ਦੋ ਚਾਰ ਹੋਣੇ ਕਿੰਨੇ ਬੰਦੇ ਸੀ ਦੋ ਚਾਰ ਹੀ ਹੋਣੇ ਇਹ ਮੇਰੇ ਖਿਆਲ ਫਿਰਕਾ ਵਾਦੀ ਵਾਦੀ ਨੇ ਵਹਾਬੀ ਹਜ਼ਰਾਤ ਸੇ ਪਤਾ ਨਹੀਂ ਯਾਰ ਕਿਹੜੇ ਉਹਨਾਂ ਨੇ ਕੋਈ ਸ਼ਹਿ ਨਹੀਂ ਪੜੀ ਸਾਦਾ ਸਾਦਾ ਨਮਾਜ਼ ਪੜੀ ਉਹਨਾਂ ਨੇ ਕਿਹਾ ਜੀ ਨਿਕਲੋ ਸ਼ਾਬਾਸ਼ ਦੁੜਕੀ ਹੋ ਗਿਆ ਸਾਰੇ ਦੋ ਫਰਜ਼ ਪੜਨੇ ਬਾਅਦ ਦੋ ਫਰਜ਼ ਨਮਾਜ਼ ਦੇ ਸਰ ਉਹ ਜੁਮਾ ਪੜੇ ਆ ਸਿਰਫ ਜੁਮਾ ਹੀ ਪੜਨਾ ਹੁੰਦਾ ਜ਼ੋਰ ਤੇ ਪੜਨੀ ਨਹੀਂ ਯਾਰ ਜ਼ੋਰ ਦੇ ਚਾਰ ਫਰਜ਼ ਨਹੀਂ ਹੁੰਦੇ ਨਾਲ ਨਹੀਂ ਹੈ ਨਹੀਂ ਜੁਮਾ ਪੜਨਾ ਤੁਸੀਂ ਬਸ ਅਗਰ ਤੁਹਾਡੇ ਡਾਊਟ ਪੈ ਜਾਂਦਾ ਯਾਰ ਕਿੱਧਰ ਸਾਨੂੰ ਦਿਆ ਫਤਵਾ ਲਵਾਉਂ ਨਹੀਂ ਨਹੀਂ ਬੰਦ ਕਰ ਫਤਵਾ ਨਹੀਂ ਤੂੰ ਮੈਨੂੰ ਦੱਸ ਇਸਕੋ ਬੰਦ ਕਰੋ ਨਹੀਂ ਤੂੰ ਕੀ ਕਹਿਣ ਦਿਆ ਪੜਿਆ ਰਿਹਾ ਬੰਦਾ ਤੂੰ ਜ਼ਾਲਿਮ ਇਨਸਾਨ ਦੋ ਫਰਜ਼ ਜੁਮੇ ਦੇ ਆ ਅੱਛਾ ਬੰਦ ਕਰ ਦਿੰਦੇ ਇਸ ਤੋਂ ਕੈਮਰਾ ਕਰ ਤੇਰੇ ਖਾਨ ਸਾਹਿਬ ਕੀ ਹੈ ਸਾਨੂੰ ਨਹੀਂ ਪਤਾ ਜੁਮੇ ਵਾਲੇ ਦਿਨ ਜ਼ੋਰ ਨਮਾਜ਼ ਨਹੀਂ ਹੁੰਦੀ ਨਮਾਜ਼ ਜ਼ੋਹਰ ਦੇ ਚਾਰ ਫਰਜ਼ ਅਲੱਗ ਹੁੰਦੇ ਆ ਨਮਾਜ਼ ਜੁਮਾ ਦੇ ਦੋ ਫਰਜ਼ ਅਲੱਗ ਹੁੰਦੇ ਆ ਬਿਲਕੁਲ ਜ਼ੋਰ ਨਮਾਜ਼ ਨਹੀਂ ਪੜ੍ਹਨੀ ਜ਼ੋਰ ਨਮਾਜ਼ ਨਹੀਂ ਜੁਮਾ ਨਮਾਜ਼ ਇਹਦੇ ਵਾਸਤੇ ਤੂੰ ਤਸ਼ਰੀਹ ਹੈ ਕਿ ਕਿਸੇ ਹੋਰ ਨੂੰ ਪੁੱਛ ਵੀ ਇਹ ਗੱਲ ਠੀਕ ਹੈ ਯਾਰ ਤੁਸੀਂ ਪੜ੍ਹ ਲਓ ਜਾਂ ਨਾ ਪੜ੍ਹ ਲਓ ਇਹਦੇ ਵਿੱਚ ਰੋਟੀ ਖਾ ਲਓ ਪਹਿਲੇ ਕੋਈ ਮੱਕੀ ਮੈਂ ਕਹਿੰਦਾ ਕਿ ਜਦੋਂ ਰੋਟੀ ਖਾਣਾ ਨਿਕਲਣਾ ਚਾਹ ਯਾਰ ਚਲੀ ਦੇਰ ਬਹੁਤ ਹੋ ਰਹੀ ਕੀ ਕਰੀਏ ਯਾਰ ਸਾਡੇ ਹਾਲਾਤ ਹੀ ਇਦਾਂ ਦੇ ਨੇ ਸਾਡੇ ਖਾਣ ਰੁਟੀਨ ਹਾਰੇ ਭਾਜਣਾ ਸਾਨੂੰ ਬਹੁਤ ਪੈਂਦੇ ਨੇ ਇਹ ਵੀ ਕੰਮ ਬੜੇ ਹੁੰਦੇ ਨੇ ਇਹ ਰੋਟੀ ਸਮਝੋ ਭਾਜਦੇ ਨਾਸ ਤੇ ਖਾਦੀ ਦੀ ਆ ਤੇ ਚਲ ਵਿਦਾਈ ਕਲਮਾ ਅਲਵਿਦਾ ਆਖੀ ਹੈ ਯਾਰ ਚਲੀਏ ਚੌਧ ਜੀ ਤੇਰੀ ਸ਼ੋਪਿੰਗ ਕਰੀਏ ਚੱਲ ਕੇ ਖਾਨ ਸਾਹਿਬ ਦੀ ਬਹੁਤ ਮਿਹਰਬਾਨੀ ਜਨਾਬ ਸ਼ੁਕਰੀਆ ਖਾਨ ਸਾਹਿਬ ਬੜੀ ਜ਼ਬਰਦਸਤ ਤੁਹਾਡੀ ਪ੍ਰੋਟੋਕੋਲ ਸੀ ਪ੍ਰੋਟੋਕੋਲ ਸੀ ਚਲੋ ਜੀ ਯਾਰ ਆ ਖਾਨ ਭਾਵੇਂ ਗੱਡੀ ਹੈ ਕਿੰਗ ਮਾਰਦਾ ਮੈਂ ਹੋਵਾਂ ਤਾਂ ਭੈਣ ਚੋ ਅੱਧੀ ਵੱਧੀ ਵੱਜੀ ਪਈ ਹੋ ਦੇਖੋ ਵੀ ਉਹ ਭਾਈ ਇਹ ਕਿਧਰੋਂ ਗੱਡੀਆਂ ਨੇ ਆਖਰ ਕਿਵੇਂ ਮਾਰੀਆਂ ਨੇ ਇਹ ਤਾਂ ਹੀ ਹੈ ਦਰ ਉੰਡੇ ਫਿਰਦੇ ਬੰਦੇ ਯਾਰ ਆਇਆ ਖਾਨ ਤੇ ਤੈਨੂੰ ਮੌਲ ਫਰਾਈ ਹੈ ਯਾਰ ਅੱਛਾ ਬੈਕ ਕਰ ਯਾਰ ਜਗ੍ਹਾ ਹੈ ਨਹੀਂ ਇੱਧਰ ਅੱਛਾ ਚੰਗਾ ਜੀ ਖਾਨ ਸਾਹਿਬ ਚਲੋ ਦਿਹਾੜੀ ਤੇ ਕੋਈ ਲੰਘੇ ਦਿਹਾੜੀ ਲੰਘਣੀ ਚਾਹੀਦੀ ਹੈ ਯਾਰ ਦਿਹਾੜੀ ਨਹੀਂ ਲੰਘਦੀ ਘਰੇ ਪੈ ਪੈ ਕੇ ਇੱਕ ਨੈੱਟ ਜੇ ਬੰਦ ਹੀ ਰਹੇ ਆ ਕੋਈ ਸਵਾਦ ਜਿਹਾ ਨੀ ਚੱਸ ਜਾ ਨੀ ਆਹ ਕੀ ਹੈ ਮਕਾਨ ਬਰਾਏ ਫਰੋਖਤ ਲੱਗਾ ਖੜਾ ਹੈ ਇਹ ਉਹੀ ਚਾਚੇ ਤਾਂ ਨਹੀਂ ਕਿਤੇ ਮਕਾਨ ਬਾਬਾ ਜਿਹੜਾ ਹੁੰਦਾ ਸੀ ਮੌਲ ਫਿਰਦੇ ਆ ਅਸੀਂ ਤੇ ਫਿਰ ਆਪਾਂ ਚਾਹ ਪੀਨੇ ਆ ਬਾਹਰ ਬਹਿ ਕੇ ਉਹਨੇ ਗਾਰ ਨੀ ਉਠਾਈ ਬਾਹਰ ਚਸਕਾ ਲੈਨੇ ਸ਼ਹਿਰ ਤਾਂ ਆਪਣਾ ਹੀ ਹੈ ਪਰ ਆ ਜਿਹੜੀ ਨਾ ਇਹ ਕੰਮ ਬੜਾ ਔਖਾ ਤੁਹਾਡਾ ਇਮਤਿਆਜ਼ ਮੌਲ ਦੇ ਨਵੇਂ ਸੂਟ ਆਏ ਖੜੇ ਆ ਕੇ ਨਵੇਂ ਸੂਟ ਆਏ ਖੜੇ ਜਨਾਬ ਨਹੀਂ ਕੋਈ ਨਹੀਂ ਯਾਰ ਨੈੱਟ ਆ ਹੀ ਨਹੀਂ ਰਿਹਾ ਅੱਜ ਕੱਲ੍ਹ ਚਲੀਏ ਜੀ ਚੋਰੀ ਉਦਣ ਲੈ ਗਿਆ ਸੀ ਜਿਹੜੀ ਤੂੰ ਖਾਧੀ ਸੀ ਜਾ ਕੇ ਕੀ ਸੀ ਉਹ ਫਰੂਟ ਚਾਟ ਜਿਹਾ ਦਿਖਾਈ ਪਾਈਨਐਪਲ ਉਦਣ ਜਿਹੜਾ ਖਾਧਾ ਸਹੀ ਸੀ ਨਿਕਲਿਆ ਮੇਰਾ ਅੱਜ ਬਚ ਬਚਾ ਹੋ ਗਿਆ ਮੈਂ ਬਹੁਤ ਲੰਮੇ ਚੱਕਰ 'ਚ ਨਹੀਂ ਪਿਆ ਚੋਰੀ ਰੇੜੀ ਭਰੀ ਜਾਂਦਾ ਮੇਰੀ 4000 ਨਾਲ ਜਾਨ ਛੁੱਟ ਗਈ ਹੈ ਅਤੇ ਸ਼ਮਸ ਭਾਈ ਦੀ 4 ਨਾਲ ਨਹੀਂ ਛੁੱਟੀ ਇਹਦਾ ਕੋਈ 5-7-8 ਹਜ਼ਾਰ ਖੁੱਲ੍ਹਾ ਹੋ ਗਿਆ ਉਹ ਆ ਗਿਆ ਆਪਣੀ ਮੋਟਰ ਇੱਧਰ ਖੜੀ ਆ ਚਾਬੀ ਲੈਣ ਗਿਆ ਹੁਣ ਮੈਨੂੰ ਲੱਗਦਾ ਹੁਣ ਟੋਕਨ ਸਿਸਟਮ ਚਲਾ ਦਿੱਤਾ ਕਿਉਂ ਸ਼ਮਸ
ਭਾਈ ਆ ਚੱਕਣ ਲੱਗਿਆ ਵੀ ਠੋਕਿਆ ਹਲਕਾ ਜਿਹਾ ਤੇ ਰੱਖਣ ਲੱਗਿਆ ਇਹ ਗੱਡੀ ਤੁਸੀਂ ਇੱਦਾਂ ਹੀ ਛਿੱਲ ਦੇਣੀ ਸਾਡੀ ਹੈਲੋ ਓਏ ਨੈਟ ਬੜਾ ਬੰਦ ਹੋ ਗਿਆ ਤੇ ਬੜੇ ਮਸਲੇ ਮਸਾਇਲ ਹੋਏ ਖੜੇ ਨੇ गरीब नु तू हमेशा मेहरबानी ट्राली जेड़ा फड़दा ओ एसी दा चला यार बच्चे जुत्ती लै गए लै गया सी सही नहीं निकलियां यार इत्थों लै जाइए चलिए चौधरी यार इम्तियाज मॉल च ना रह गई अपनी दूसरी परोठे खा लिया खान को ज्यादा सोडा चंगा यार हूं हजम नहीं हो रहा चौधरी तो हूं सोडा पी के हूं दिल ठंडा करूगा क्या बात है क्या बात व्यूअर बहुत रहा व्यूअर व्यूअर परोठे बहुत दोपहर स्वादी बने से दोपहर दे टाइम दूध दे मग्गे सिटे ने दो वड्डे वड्डे ते बहुत औखे पीते ने ओ ते हुण सीधे हो गए साडे को बह नहीं हुंदा बीबी देखो गड्डी किवें भजाउंदी बीबी होर की उस दुखी वट कढ़ी जांदी चोरी तेरा पैर तेरे को गड्डी खिच नहीं हुंदी उस दुखी ते वट कढ़ी जांदी माई ओ वेख पिछे जरूर तू पजाउनी उस घर वाल पजा के पिछे पिछे मैं आके पजा रहा नहीं ओ पिछे आप जाना मामा वो बंद कर ले देख ला तेरे काम बीबी को गड्डी इतने बंद नहीं हुई भी और ये बंद होके दोबारा स्टार्ट हो गई हले बीबी दे मगर पजाऊ चोरी चोरी यार व्यूअर नहीं गड्डी बहुत पाई गई मैं ना भी सानू हुण दस भी परोठे साडे हजम नहीं होंदे असी दुध सोडा उतो लिया पी हुण असी की करिए हाथ पैर जान छड्डी खड़े आ गड्डी चो बाहर निकलन नू दिल नहीं करदा तू आना भी तुरो फिरो तुरिए फिरिए किवें भी साडे च तां हिम्मत नहीं है कि गड्डी चो बाहर निकलन दी चौरी तू डाक्टरी की हूं तेन पूछा भी कोई मसले का हाल दस की करिए यार दो सोडा मेनू भाई ने पिलाया चौधरी ने मेनू कहंदा भी एक मग्गा सिट तेरी तबीयत ठीक हो जाएगी भाई मैं ते चाह दा शकीन चाह पीनी सी इन्हें आखिर नहीं आप शहर चलिए दो सोडा पीए दोबारा फोन कर दा विच फोन आई जांदा एक चोरी विकास ने कहना बंदे पास गए पता नहीं किने रोले लुआए कड़े आके गड्डी चो बाहर निकल के तुरो फिरो जालिम इंसान बाहर धुप घर की धुप ही कली अच्छा सानू सानू के पछाण दानू दावत दे दें भी आ जाते ਲੈ ਵਾਹ ਬਈ ਸਾਨੂੰ ਤੂੰ ਹੁਕਮ ਕਰਦਾ ਸੀ ਆ ਜਾਣਾ ਸੀਗਾ
कर कुछ साडा असि फकी फुकी खा के साडा कुछ कर असि फकी खा के अगली हजम कर लेने आ जाने व्याह ते बरात आले हुण आई नींद आले खण आले पहले आए बेटे बाहर अजकल हिसाब ला लैंदे ने वी एस्टीमेट की उत्तो पैसा ला के पूरा करिए खाता के होर की भाई मुर्जा 8GB वाली फ्लैश पई है चाबी दे दियो कार्ड चाहिए सानू लैनी है मोल लैनी है हाँ जी बैठा भाई कोई नहीं पई जी 16GB किन्नी दी है जी 16GB अच्छा चलो मैं पूछता दसदा बंदे 800 दी वालेकुम सलाम जी क्या हाल है जी ठीक हो भाई 16GB या 800 की 800 दी यार किन्ने यार रैत तेनू कहना मैं रैत कर यार 800 ਤਾਂ ਦੇ ਤੂੰ ਮੈਂ ਉਹਨੂੰ ਰਿਆਤ ਕਹਿਣਾ ਕਰ ਯਾਰ ਉਹਨੂੰ ਕਿਹਾ ਬੰਦੇ ਦਿੱਤਾ ਹੀ 700 ਉਹ ਯਾਰ ਉਹ ਮੈਂ ਫਿਰ ਆਖੇਗਾ ਮੈਂ ਗਰੀਬ ਬੰਦਾ ਮੇਰੇ ਨਾਲ ਗਰੀਬ ਮਾਰ ਕਰ ਲਈ ਤੂੰ ਉਹਨੂੰ ਕਿਹਾ ਕੋ ਗਾਣੇ ਗੁਣੇ ਭਰਾਵਾਂ ਵਿੱਚ ਨਹੀਂ ਨਹੀਂ ਹਾਂ ਉੱਥੇ ਰੱਖ ਲੈ ਅੱਛਾ ਅੱਛਾ ਹਾਂਜੀ ਕੀ ਹਾਲ ਆ ਜੀ ਭਾਈ ਫਲੈਸ਼ ਦਿਓ ਸਾਨੂੰ ਲਾ ਦਿਓ ਡਿਸਕਾਊਂਟ ਵੀ ਕਰੋ ਨਾ ਵਿੱਚੋਂ ਡਿਸਕਾਊਂਟ ਕਰ ਦੇਣੇ ਆ ਫਲੈਸ਼ ਹੈ ਜੀ ਸਾਮ ਸਿੰਘ ਦੀ ਵਾਹ ਸ਼ਹਿਰੂ ਪਤਾ ਨਹੀਂ ਭਾਈ ਜਾਨ ਕਿੰਨੇ ਦਿੰਦੇ ਆ ਸਾਨੂੰ ਨਹੀਂ ਪਤਾ ਅਸੀਂ ਕਦੇ ਨਹੀਂ ਪੁੱਛਿਆ ਭਾਈ ਅਸਾਂ ਬਸ ਲੈਣੀ ਸੀ ਤੇ ਤੁਹਾਡੇ ਕੋਲ ਆ ਗਏ ਬਸ ਵਾਕਿਆ ਉਹ ਭਾਈ ਕਹਿੰਦੇ ਆ ਕੋਈ ਰੇਟ ਨਹੀਂ ਤੁਹਾਡੇ ਵਾਸਤੇ ਜਿੰਨੇ ਮਰਜ਼ੀ ਦੇ ਦਿਓ ਕੋਈ ਚੱਕਰ ਨਹੀਂ ਰਾਇਤ ਬੜੀ ਭਾਈ ਕਹਿੰਦੇ ਜਿੰਨੇ ਮਰਜ਼ੀ ਦੇ ਦਿਓ ਦੱਸੋ ਹਾਂ ਦੱਸੋ ਕਿਵੇਂ ਦੇਣੇ ਜਦੋਂ ਉਹਨੇ ਕਹਿ ਦਿੱਤਾ ਜਿੰਨੇ ਮਰਜ਼ੀ ਦੇ ਦਿਓ ਫਿਰ ਚਲੋ ਠੀਕ ਉਹ ਇਹਦੇ ਮੈਂ 3-4 ਭਰੇ ਆ ਲਾ ਦਾ ਸਹੀ ਵਿੱਚ ਲਾ ਦਾ ਸਹੀ ਆ ਲਾ ਯਾਰ ਗੀਤ ਤਾਂ ਸੁਣਾ ਕੋਈ ਜਲਦੀ ਨਹੀਂ ਮਿਲਣ ਲੱਗਦਾ ਹਾਂ ਵਾਹ ਵਾਹ ਠੀਕ ਹੈ ਮੇਰਾ ਸਮਾਨ ਲੈ ਚੱਲਾ ਸੀ ਨਾਲ
ਅਦਵੀਆਤ ਸਨ, ਨਾਲ ਬੈਕਰੀ ਆਈਟਮ ਸੀਗੀ। ਐਸਾ ਜ਼ਾਲਿਮ ਇਨਸਾਨ ਆ, ਗੱਡੀ ਭਜਾਉਂਦਾ ਇੰਨੇ ਵਾਹ। ਲਓ ਜੀ ਦੋਸਤੋ, ਅੱਜ ਗਰਮੀ ਬਹੁਤ ਪਈ ਆ। ਅਸਲ ਸੀਜ਼ਨ ਗਰਮੀ ਦਾ ਬਹੁਤ ਦੇਰ ਦਾ ਸਟਾਰਟ ਹੋ ਗਿਆ ਸੀ, ਲੇਕਿਨ ਮਸਲਾ ਇਹ ਸੀ ਵੀ ਉਹਦੇ ਉੱਤੇ ਸਾਡੇ ਪਾਸੇ ਮੱਖੀਆਂ ਬਹੁਤ ਆ, ਇਹਦੀ ਨਮੀ ਜਿਹੜੀ ਆ ਉਹ ਬਹੁਤ ਜ਼ਿਆਦਾ ਹੁੰਦੀ ਹੈ ਇੱਥੇ। ਹੁਣ ਵੀ ਗਰਮੀ ਵੀ ਆ, ਲੇਕਿਨ ਉਹਦੇ ਵਿੱਚ ਨਮੀ ਬਹੁਤ ਹਵਾ ਹੈ। ਮੂੰਹ ਦੇ ਉੱਤੇ, ਤੁਹਾਡੇ ਚਿਹਰੇ 'ਤੇ, ਹੱਥਾਂ ਦੇ ਉੱਤੇ, ਜਿਸਮ 'ਤੇ ਤੁਹਾਡੇ ਨਮੀ ਆਉਣਾ ਸ਼ੁਰੂ ਹੋ ਜਾਂਦੀ ਹੈ ਮੋਟਰਸਾਈਕਲ ਚਲਾਉਂਦੇ, ਹਵਸ ਬਹੁਤ ਬਣਦੀ ਹੈ। ਆਹ ਜਦੋਂ ਜੱਟਾਂ ਦੇ ਮੁੰਡੇ ਨਹੀਂ ਪੜ੍ਹਦੇ ਨਾ, ਉਦੋਂ ਆਹ ਕੰਮ ਕਰਦੇ ਆ। ਤੇਰੇ ਸਟੂਡੈਂਟ ਦੋਸਤ ਤੇਰੇ ਵੇਖਣਗੇ ਇਹ ਸ਼ਾਮ ਨੂੰ ਜਿਹੜਾ ਆ ਗਾਈਆਂ ਦੀ ਖਿਦਮਤ ਕਰਦਾ, ਜਿੱਦਣ ਇਹ ਨਹੀਂ ਪੜ੍ਹਦਾ, ਜਿੱਦਣ ਇਹਨੂੰ ਸਬਕ ਨਹੀਂ ਆਏਗਾ, ਉੱਦਣ ਇਹ ਸ਼ਾਮ ਨੂੰ ਡੰਗਰਾਂ ਨੂੰ ਪੱਠੇ ਪਾਏਗਾ। ਠੀਕ ਹੈ? ਹਾਂ, ਇਹ ਕੰਮ ਅੱਛਾ ਹੈ ਕਿ ਪੜ੍ਹਨ ਵਾਲਾ ਅੱਛਾ ਹੈ? ਹੈਂ, ਮਤਲਬ ਤੇਰਾ ਇਰਾਦਾ ਹੈ ਵੀ ਜੇ ਪੜ੍ਹਾਈ ਕਾਮਯਾਬ ਨਾ ਹੋਈ ਤਾਂ ਇਹ ਕੰਮ ਕਰ ਲੈਣਾ? ਕਾਕੇ ਕੀ ਯਾਰ ਆ ਤੇਰਾ? ਕਾਕਾ ਤਾਂ ਫਿਰ ਆਲ ਰਾਊਂਡਰ ਬੰਦਾ ਨਾ, ਪੱਕਾ ਬੰਦਾ ਕਾਕਾ ਦਾ। ਕਾਕੇ ਦਾ ਤਾਂ ਮਸਲਾ ਹੀ ਕੋਈ ਨੀ, ਤੂੰ ਨਵਾਂ ਖੜਕਾਰੀ ਆ, ਤੈਨੂੰ ਹਾਲ ਹੀ ਕਰਨਾ ਹੁਣ। ਕਿਉਂ ਕਾਕੇ? ਕਾਜੇ ਹਾਲ ਕਿੱਥੇ ਵਾਜੇ? 240 ਸੜਕ ਤੇ ਖੜਾ। ਕਿੱਥੇ? ਅੱਛਾ, ਵਾਹ, ਫਿਰ ਤਾਂ ਤੇਰੀ ਪਰਫਾਰਮੈਂਸ ਦਿਖਾਉਂਦੇ ਆ ਲੋਕਾਂ ਨੂੰ ਵੀ ਕਾਕਾ ਫੁੱਲ ਛਾਇਆ ਪਿਆ। ਅੱਛਾ, ਕਿਹੜੀ ਕਰੂ? ਐਮ ਐਮ ਐਕਟਨ ਸਾਰੀਆਂ ਐਮ ਐਮ ਐਕਟਨ ਲਿਫੋਰਾਨ ਰਲਾ ਕੇ ਮਿਕਸ ਕਰਕੇ ਦੋ, ਵਾਹ, ਇੱਕ ਇੱਕ ਦੋ ਦੋ ਟਕਾ। ਹਾਂ, ਸੈਂਪੀ ਦੀ ਗੱਡੀ ਤੇਲ ਪੈ ਕੱਢਦੀ ਹੈ। ਜੱਟ ਬੈਠਾ ਪਿੱਛੇ ਸੁਹਾਗੇ ਦੇ ਚੋਰੀ ਤਾਹਾ। ਬਾਕੀ ਛੋੜੋ, ਤੁਸੀਂ ਇਹਦੇ ਬੈਠਣ ਦਾ ਸਟਾਈਲ ਚੈੱਕ ਕਰੋ ਮੋਟੂ ਦਾ।
हाँ बॉर्डर लग रहा हूं बॉर्डर लग रहा कमाद के आले दुआले कमाद नू भी यही कर देनी बॉर्डर बस लाना काली स्कूटर नवी ली है के वाह ताइयों हॉर्न बज रहा टिण नवी गड्डी होवे तो भाई मुड़ा हॉर्न ही फिट बजदा है बैटरी वाली ले लो मियां साहब टैंकियां जान छुट जाएगी एक अद्धी टैंकी करनी होंगी है सोलो वाली ठीक है ना बाकी तेरा मोल वाले सोलो सोलो वाले कर कोल लेंदे एक अद्धी टैंकी करनी होंगी फिर माड़ा मोटा होंदा।